डंडियां उत्ते झंडे देखे, बच्चे तन तो नंगे देखे, आजादी के नाते हुंदे इत्थे दंगे वेखे। सत श्री अकाल, तुसी वेख रहे हो विरासत मीडिया ते मैं जसविंदर याद। प्रोग्राम एक मुलाकात विच अक्सर असी उन्हां शख्सियतां नूं तुहाडे सन्मुख करदे हां जिन्हां ने समें दीआं धुप्पां छावां अपने पिंडे ते हड़ाईआं हुंदीआं, जिन्हां ने देखिआ हुंदा है खेतरां दा, खित्तिआं दा, कौमां दा, देशां दा नुकसान सियासत दे नाते, दंगिआं दे नाते। अज साडी कोशिश है साढ़े नाल ने इदां दी ही शख्सियत माता रणजीत कौर, जिन्हां दा पिंड है पिंड तरखानवाला ते जिला श्री मुक्तसर साहब। उन्होंने अपने पिंड ते काफ़ी धुप्पां छावां हंडाइया ने। सब तो पहला स्टूडियो च पहुंचण ते उन्हां दा असी स्वागत करते हैं। माता जी, थोड़ा बहुत बहुत स्वागत। जेकर पहले सवाल वन्नी असी चलीए तो पहला सवाल थोनू यह बनता है कि जो रौले होंगे आ, फिर दसा पंद्रह दिन उम्र जो ईदा हुई ईदा मुसलमान दी होंदिया नमाजा पढ़ते बाई भी बाई दिन ईद आले दिन रौला पै गया। तो अपने जिमेंदारा कुड़ियां बहावलपुर के उन्होंने मूहों के गेंदा देती पछाड़ी हथ बनते। अच्छा जी, जो गड्डी तो उतरिया कुड़ियां तो जट भटक उठे। इस बहावलपुर के पढ़दियां सी, है नहीं सी पढ़ाई कितने नेड़े जी। तो फिर जिमीदारा भटक उठे, फिर जिमीदार तो मुसलमानों मारन लग पे, तो मुसलमान जिमीदारा। तो साधन पुत उदो ना सी कोई गड्डा, आह ट्रैगट गड्डा भी किसी कार में घर को टुर के लोग कोई आँदी सी, आँदे टुरद्यां नूं मारी जांदे सी, टुरे आँदे नूं मारी जांदे सी। कोई किसे तो चीज़ नहीं चक्की गई, किसे तो धन पा नहीं चक्या गया। बहुत रौला पिया सी, पंद्रह दिन मगरों रौला हटिया। साढ़े सी गुजरां दी कुड़ियां सी लुको के रखियां साडियां सहेलियां। तुसीं मदद कीती जी उहनां दी? फिर है मदद कीती फिर पूरी, होर मदद कीती उहनां दी। फिर असीं लुको के रख के फिर असीं गिद्दड़ विच चढ़ा के गई गड्डी ते जी। फिर बेचारियां खवनी तो माँ प्यो उत्थे आया, खवनी ना उत्थे आया, कित्थे थे हुंदा सी रौलां दे विच। बिल्कुल जी हाँ, जिहड़ी राजस्थान दे विच जा अपड़ियां। एक मेरी सहेली सी ते उहदे कोल सवा कु महीने दा मुंडा फातिमा सी उहदा नाम, ते रहिण तबानो दी माँ सी, मुसलमानी सी खास जी। उह बेचारी रोल गई ते असीं तां आखी वाहगुरू फातिमा खवनी किधर गई। फा साडे पिंड दा जिमीदार ही लै गया थकान वाले। अच्छा जी, ते साडे मेरे घर वाला ते उहदे पुत नाल शराब शुरू पींदा सी। अगे इहो जिही सी आउणी जाणी बैठणी उठणी, बिल्कुल उहनूं पता लग गया वी आह वी मेरा ना जीतो जीतो आउंदे सी, रणजीत करी आउंदे सी ਵੀ ਆਹ ਤਾਂ ਉਹਦੇ ਘਰ ਵਾਲਾ, ਮੈਂ ਇਹਨੂੰ ਕਿਵੇਂ ਦੱਸਾਂ। ਉੱਥੋਂ ਤਾਂ ਨਾਂ ਦੱਸਿਆ ਗਿਆ ਅਤੇ ਫਿਰ ਭਰਾਈਆਂ ਨੇ ਆ ਗਏ। ਭਰਾਈਆਂ ਨੇ ਅਸੀਂ ਉਹ ਪਹਿਲਾਂ ਵਿਆਹਿਆ ਬੁੜਾ ਜਿਹੜਾ ਲੈ ਕੇ ਗਿਆ ਸੀ ਜੀ, ਉੱਥੇ ਭਰਾਈਆਂ ਨੇ ਸਾਡੇ ਨਾਲ ਦੰਦੀ ਵਾਲਾਂ ਦੀ ਕੁੜੀ ਵਿਆਹੀ ਸੀ। ਉਹਨੇ ਆਖਿਆ ਦੰਦੀ ਵਾਲਾਂ ਦੀ ਕੁੜੀ ਨੇ ਵੀ ਕੋਈ ਥੋੜ੍ਹੇ ਆਉਣਾ ਜਾਣਾ ਹੈਗਾ ਵੀ ਸੁਹਾਗੀ? ਉਹ ਆਹਦੀ ਕਿਵੇਂ ਆ? ਅੱਗੇ ਮੈਂ ਸੁਨੇਹਾ ਦੇਣਾ ਵੀ ਮੈਂ ਤਾਂ ਫਾਤਿਮਾ ਦੀ ਕੁੜੀ ਹਾਂ, ਰਹਿਮਤਬਾਨਾਂ ਦੀ ਕੁੜੀ ਹਾਂ ਫਾਤਿਮਾ। ਅੱਛਾ ਜੀ, ਜੇ ਮੈਨੂੰ ਲੈ ਜਾਣ ਸੁਹਾਗ ਵਾਲੇ। ਜਦੋਂ ਸੁਹਾਗੀ ਸੁਨੇਹਾ ਦਿੱਤਾ, ਸਾਡੇ ਦੋ ਤਿੰਨ ਸਣਗੇ ਮਹਿਲਾਂ ਦਾ ਸੀ ਲਸੰਸ ਸੀ, ਇੱਕ ਸਾਡੇ ਘਰਾਂ 'ਚ ਸੀ ਲਸੰਸ ਸੀ, ਦੋ ਤਿੰਨ ਲਸੰਸ ਸੀ ਚੜ੍ਹਾਏ ਟਰਾਲੀ ਦੇ ਉੱਤੇ। ਅਤੇ ਸਾਰੇ ਪਿੰਡ ਦੇ ਬੰਦੇ ਚੜ੍ਹ ਕੇ ਸੀ, ਉਹ ਚਾਰੀ ਭਰਾਣੀਆਂ ਨੂੰ ਲਿਆ ਕੇ ਫਿਰ ਚੜ੍ਹਾਈ ਸੀ ਗੱਡੀ। ਇਹੋ ਜਿਹੇ ਕਾਰ ਹੋਏ ਸੀ ਉਦੋਂ। ਮਾਤਾ ਆਪਣੇ ਬੰਦੇ ਮਦਦ ਤਾਂ ਬਹੁਤ ਕਰਦੇ ਸੀ, ਬਹੁਤ ਕਰਦੇ ਸੀ, ਪਰ ਫਿਰ ਇਹ ਵਿੱਚ ਲੜਾਉਣ ਵਾਲੇ ਬੰਦੇ ਕਿਹੜੇ ਸੀਗੇ ਜਿਹੜੇ ਇੱਕ ਦੂਜੇ ਨੂੰ ਵੱਡਾ ਟੁੱਕੀ ਦੇ ਉੱਤੇ ਉਤਰੇ ਆਏ ਸੀਗੇ? ਉਹ ਪੁੱਤ ਵੇਖ, ਜਿਹੋ ਜਿਹੇ ਆਪਣੇ ਘਰਾਂ 'ਚ ਮੇਰੇ ਪਿਓ ਨੇ ਤਾਂ ਕਿਸੇ ਨੂੰ ਜਵਾਨ ਸੀ ਆਖਿਆ ਸਾਡੇ ਜੀ। ਜਦੋਂ ਅਸੀਂ ਨਾ ਸਾਡੇ ਖੂਹ ਦਾ ਪਾਣੀ ਤਾਂ ਸੀ, ਦਾਲ ਨਾ ਚੱਜ ਦੀ ਬਣਦੀ, ਅਸੀਂ ਕੱਸੀ ਤੋਂ ਪਾਣੀ ਲੈਣ ਜਾਂਦੇ ਹਾਂ ਵੀ ਕੱਸੀ ਦੇ ਪਾਣੀ ਨਾਲ ਦਾਲ ਧਰਾਂਗੇ ਜੀ। ਰੱਤੋ ਰੱਤ ਤੇ ਐਂ ਤਰੇ ਜਾਂਦੇ ਬੰਦੇ, ਐਂ ਤਰੇ ਜਾਂਦੇ, ਖਾਲੀ ਮੱਘੀਆਂ ਲੈ ਕੇ ਮੁੜ ਜਾਂਦੀਆਂ ਸੀ। ਅਸੀਂ ਬਹੁਤ ਹਾਲਤਾਂ ਵੇਖੀਆਂ ਉਦੋਂ ਜੀ। ਆਹ ਨਹਿਰਾਂ ਵੀ ਮਗਰੋਂ ਨਿਕਲੀਆਂ ਪਾਕਿਸਤਾਨ ਤੋਂ, ਪਹਿਲਾਂ ਨਹਿਰਾਂ ਨੂੰ ਰਹੇ ਨਹੀਂ ਸੀ ਆਪਣੇ ਵੱਡੀਆਂ ਨਹਿਰਾਂ। ਹਾਂ ਬਿਲਕੁਲ ਬਿਲਕੁਲ ਜੀ, ਮਗਰੋਂ ਨਿਕਲੀਆਂ ਰੌਲੇ ਤੋਂ। ਸੁੱਖ ਤਾਂ ਪੁੱਤ ਹੁਣ ਬਥੇਰਾ ਬੱਚਿਆਂ ਨੂੰ, ਹਾਂਜੀ ਉਮਰ ਹੈ ਨਹੀਂ ਹੁਣ, ਉਮਰਾਂ ਘੱਟ ਗਈਆਂ ਜੀ, ਰੋਗ ਬਾਹਲੇ ਬਣ ਗਏ ਜੀ। ਉਦੋਂ ਕੋਈ ਰੋਗ ਢੋਗ ਨਹੀਂ ਸੀਗਾ, ਮੈਂ ਤਾਂ ਮੇਰੇ ਪਿਓ ਨੂੰ ਐਡੀ ਪਿਆਰੀ ਸਾਂ, ਮੈਂ ਤਿੰਨਾਂ ਮਗਰ ਹੋਈ ਮੇਰੇ ਮਗਰੋਂ ਤਿੰਨ ਹੋਈਆਂ ਸੀ ਹੋਰ ਜੀ, ਪੁੱਤਾਂ ਨੂੰ ਪਾਲੀ ਸਾਂ। ਪਰ ਜਿਵੇਂ ਮੇਰੀ ਉਮਰ ਆ, ਮੇਰੀ ਦੇਹ ਨੂੰ ਰੋਗ ਕਾਈ ਨਹੀਂ, ਠੀਕ ਨਾ ਮੇਰਾ ਸਿਰ ਦੁਖਦਾ, ਨਾ ਢੂਹੀ ਦੁਖਦੀ, ਨਾ ਕੋਈ ਮੇਰੇ ਗੋਡੇ ਦੁਖਦੇ ਆ, ਲੋਕ ਗੋਡੇ ਪਾਈ ਜਾਂਦੀ ਠੀਕ ਆ। ਮਾਤਾ ਜੀ ਤੁਹਾਡਾ ਚੇਤਾ ਬਹੁਤ ਚੰਗਾ, ਹੁਣ ਤੁਸੀਂ ਕੀ ਖਾਂਦੇ ਹੋ? ਅਸੀਂ ਹਾਂਜੀ ਆਹ ਫੁਲਕਾ ਵੀ ਖਾ ਲੈਂਦੇ ਹਾਂ, ਜੋ ਕੋਈ ਸਾਡੇ ਘਰ ਚੀਜ਼ ਬਣਦੀ, ਰਾਜਮਾ ਬਣਦਾ, ਮੈਂ ਉਹ ਵੀ ਖਾ ਲੈਂਦੀ ਹਾਂ। ਮੇਰੇ ਹਜ਼ਮਾ ਆ ਜਾਂਦਾ ਜੇ ਮੇਰਾ ਹਜ਼ਮਾ ਮਾੜਾ ਜਿਹਾ ਖਰਾਬ ਹੋਵੇ, ਸਿੰਗਾ ਵਾਲੀ ਦਵਾਈ ਬਣੀ ਹੈ, ਮੈਂ ਉਹਦੀ ਤਲੀ ਲੈਂਦੀ ਹਾਂ, ਅੱਛਾ ਜਾਂ ਜਮੈਲ ਲੈਂਦੀ ਹਾਂ, ਠੀਕ ਹੈ।
ਤੇ ਹੁਣ ਅੱਗੇ ਮੇਰਾ ਬਲੱਡ ਵਧਦਾ ਸੀ ਉਹ ਵੀ ਵਧਣੋਂ ਹਟ ਗਿਆ। ਠੀਕ ਹੈ। ਡਾਕਟਰ ਕੋਲੇ ਘੱਟ ਜਾਂਦੇ ਹੋ ਜੀ ਫਿਰ? ਹਾਂ ਡਾਕਟਰ ਕੋਲੇ ਘੱਟ ਜਾਂਦੇ ਹੋ? ਨਾ ਮੈਂ ਨਹੀਂ ਕਦੇ ਡਾਕਟਰ ਕੋਲ ਗਈ, ਜਿਹੜੇ ਪਿੰਡ ਵਾਲੇ ਮੈਡੀਕਲ ਵਾਲਾ ਨੇ ਉੱਥੇ ਜਾਂਦੀ ਹਾਂ। ਠੀਕ ਹੈ, ਉਹਨਾਂ ਤੋਂ ਦਵਾਈ ਲੈਣੀ ਹੈ। ਦਵਾਈ ਮੈਂ ਰੱਖਦੀ ਹਾਂ ਕੋਲੇ ਜੀ। ਇਹ ਤਾਂ ਪਹਿਲਾਂ ਮੈਨੂੰ ਚੱਕਰ ਆਉਂਦੇ ਹੁੰਦੇ ਸੀਗੇ, ਉਹ ਚੱਕਰ ਵੀ ਹਟ ਗਏ। ਅੱਛਾ। ਤੇ ਕੱਲ੍ਹ ਵੀ ਵਿਖਾਇਆ ਸੀ ਮੈਂ ਮੁੰਡੇ ਨੂੰ ਆਪਦਾ ਬਲੱਡ, ਉਹਦਾ ਮਾਤਾ ਸਹੀ ਆ। ਠੀਕ ਹੈ। ਇੱਕ ਸੌ ਰਹਿ ਗਏ, ਇੱਕ ਤੇ ਸੌ ਰਹਿ ਜੇ ਬਹੁਤ ਆ। ਠੀਕ ਹੈ। ਇਸ ਉਮਰ 'ਚ ਤਾਂ ਅੱਗੇ ਮੇਰਾ 50-50 80-80 ਹੋ ਜਾਂਦਾ, ਮੈਂ ਜਾ ਤਾਂ ਵੜਦੀ ਮੈਡੀਕਲ ਆਉਂਦੇ, ਜਦੋਂ ਆਉਂਦੇ ਬੇਬੀ 80 ਹੋ ਗਏ, ਮੈਨੂੰ ਆਉਣਾ ਔਖਾ ਹੋ ਜਾਂਦਾ ਵੀ ਡਿੱਗ ਨਾ ਪਵਾਂ। ਜੀ ਹੁਣ ਆਪੇ ਸਹੀ ਹੋ ਗਿਆ। ਪਰ ਮੇਰਾ ਖਾਣਾ ਮੈਂ ਦੋ ਫੁਲਕੇ ਤੜਕੇ, ਦੋ ਆਥਣੇ, ਦੁਪਹਿਰੇ ਕੋਈ ਚੀਜ਼ ਖਾਂਦੀ, ਫਿਰ ਮੈਂ ਗੁੜ ਬਥੇਰਾ ਖਾ ਲੈਂਦੀ ਹਾਂ। ਠੀਕ ਹੈ। ਖੰਡ ਦੀ ਤਲੀ ਵੀ ਲੈ ਲੈਂਦੀ, ਸਾਰੇ ਆਉਂਦੇ ਖੰਡ ਮਾੜੀ ਗਿਆ ਸੀ ਤਾਂ ਖੰਡ ਖਾ ਹੀ ਲੈਂਦੇ ਮਾਂ ਪੁੱਤ। ਹਾਜ਼ਮਾ ਠੀਕ ਆ। ਹਾਜ਼ਮੇ ਨਾਲ ਬੰਦੇ ਨੂੰ ਰੋਗ ਨਹੀਂ ਲੱਗਦਾ। ਹਾਂਜੀ। ਮਾਤਾ ਜੀ ਦੰਗਿਆਂ ਵੇਲੇ ਤੁਸੀਂ ਪੜ੍ਹਦੇ ਹੁੰਦੇ ਸੀ ਜਾਂ ਉਦੋਂ ਨਹੀਂ ਪੜ੍ਹਦੀਆਂ ਹੁੰਦੀਆਂ ਸੀ ਕੁੜੀਆਂ? ਹੈ ਹੀ ਨਹੀਂ ਸੀ, ਸਾਡੇ ਮਹਿਲਾਂ ਦੀ ਬਹੂ ਸੀ, ਮੈਂ ਜਪ ਸਾਹਿਬ ਪੜ੍ਹੀ ਸਾਂ ਜੀ। ਪੰਜ ਪੌੜੀਆਂ ਮੈਂ ਆਥਣ ਉਗਣ ਪੜ੍ਹਦੀਆਂ, ਮਾਲਾ ਫੇਰਦੀਆਂ ਜੀ। ਤਾਂ ਆਥਣ ਵੇਲੇ ਵੀ ਤੜਕੇ, ਸੁਬਾਹ ਵੇਲੇ ਜਦੋਂ ਮੈਨੂੰ ਯਾਦ ਆ ਜਾਵੇ ਮੈਂ ਆਪਦੀ ਮਾਲਾ ਫੇਰ ਲੈਂਦੀ ਜੀ। ਹਾਂ, ਇੰਨਾ ਕੁ ਪਾਠ ਕਰਦੀ ਹਾਂ, ਜਿੱਥੋਂ ਵੀ ਇੱਕ ਓਕਾਰ ਤੋਂ ਲਾ ਕੇ ਤੇ ਪੰਜ ਪੌੜੀਆਂ ਪੜ੍ਹਦੀ। ਮਾਤਾ ਜੀ ਜਦੋਂ ਵੰਡ ਹੋਈ ਸੀ ਉਦੋਂ ਤੁਹਾਡੀ ਕਿੰਨੀ ਉਮਰ ਸੀ? ਜਦੋਂ ਆਪਾਂ ਪਾਕਿਸਤਾਨ ਬਣੀ ਆ ਜੀ ਜੀ। ਭਾਦੋ ਚ ਰੌਲਾ ਪੈ ਗਿਆ, ਮੁੜ ਕੇ ਚੱਲ ਫਿਰ 6 ਮਹੀਨੇ ਫੇਰ ਨਾ ਜਾਣ ਦਿੱਤਾ ਨਾ, ਫਿਰ ਮੇਰਾ ਪਿਓ ਛੱਡ ਕੇ ਆਇਆ 11 ਦਿਨਾਂ ਮਗਰੋਂ ਫੇਰ ਲੈ ਆਏ, ਅੱਗੇ ਆਈ ਸੀ। ਮਾਤਾ ਜਦੋਂ ਵੰਡ ਹੁੰਦੀ ਆ ਹਨਾ, ਉਦੋਂ ਸਾਰੇ ਪਾਸੇ ਹੱਲਾ ਮੱਚ ਜਾਂਦਾ ਹੈ, ਕਿਉਂਕਿ ਪਸ਼ੂਆਂ ਦਾ ਵੀ ਬੁਰਾ ਹਾਲ, ਫਸਲਾਂ ਦਾ ਵੀ ਬੁਰਾ ਹਾਲ, ਉਹ ਵਰੇ ਤਾਂ ਫਿਰ ਬਹੁਤ ਔਖੇ ਹੋਣਗੇ ਜ਼ਿਮੀਦਾਰੇ ਤੇ। ਕਿਵੇਂ ਕੱਟਿਆ ਫਿਰ ਉਦੋਂ? ਅਸੀਂ ਕੱਟ ਲੈਂਦੇ ਸੀ ਪੁੱਤ, ਭੀੜ ਸੰਗੀਤ ਨਾਲ ਹੀ, ਉਹ ਟਾਈਮ ਉਦੋਂ ਇਹੋ ਜਿਹੀ ਸਨ ਗਈ। ਤੇ ਜਿਹੜੇ ਆਪਣੇ ਪਿੰਡ ਵਿੱਚ ਤਰਖਾਣ ਵਾਲੇ ਵਿੱਚ ਨਵੇਂ ਆਏ ਹੋਣਗੇ ਉਧਰੋਂ ਉੱਠ ਕੇ ਪਾਕਿਸਤਾਨ ਚੋਂ, ਫਿਰ ਉਹਨਾਂ ਦੀ ਮਦਦ ਕੀਤੀ ਜੀ ਲੋਕਾਂ ਨੇ? ਕੀਤੀ ਸੀ ਉਹਨਾਂ ਦੀ, ਆਏ ਸੀ ਸਾਡੇ ਇੱਕ ਮੋਹ ਕਮੋ ਸੀ, ਉੱਧਰ ਰਾਜਸਥਾਨ ਚੋਂ ਆਏ ਵੇ ਜਾਂ ਸਨਗੇ ਆਹ। ਹਾਂਜੀ। ਤੇ ਉਦੋਂ ਬਾਈ ਉਹਨਾਂ ਨੂੰ ਥਾਂ ਵੀ ਦਿੱਤਾ ਇੱਧਰ, ਸਾਡੀ ਜ਼ਮੀਨ ਆਪਦੀ ਆ ਗਈ ਸੀ, ਉੱਧਰ 100 ਕਿੱਲਾ ਸੀ, ਮੇਰੇ ਦਾਦ ਸਹੁਰੇ ਨੇ ਖਰੀਦੀ, ਤੇ ਇੱਥੇ 100 ਕਿੱਲੇ 'ਚੋਂ ਸਾਨੂੰ 25 ਕਿੱਲੇ ਸਿਆਈ ਸੀਗੀ ਪਾਣੀ ਵਾਲੀ, ਉੱਧਰ ਬਰਾਨੀਆਂ ਹੁੰਦੀਆਂ ਸੀ, ਲੋਕ ਆਪਦਾ ਕਬਜ਼ਾ ਕਰਦੀ ਸੀ, ਉਹ 100 ਕਿੱਲੇ 'ਚੋਂ 25 ਕਿੱਲੇ ਆਈ ਸੀ ਥਕਾਉਣ ਵਾਲੀ। ਉਧਰੋਂ ਉੱਠ ਕੇ ਆਏ ਨੂੰ ਇੱਧਰ ਜ਼ਮੀਨ ਥੋੜ੍ਹੀ ਮਿਲੀ ਕਿ ਬਾਹਲੀ ਮਿਲੀ ਤੁਹਾਡੇ ਹਿਸਾਬ ਨਾਲ? ਥੋੜ੍ਹੀ ਮਿਲੀ। ਹਾਂ, ਫਿਰ ਦੁਆਨੀ ਦਾਵਾ ਚੱਲਿਆ, ਜਿਹੜਾ ਅੱਠਾਨਾਂ ਦੀ ਕੀਮਤ ਹੋਰ ਸੀ, 54 ਦੀ ਹੋਰ ਸੀ, ਰੁਪਈਏ ਵਾਲੀ ਹੋਰ ਸੀ, ਜਿਹਨੇ ਤਾਂ ਰੁਪਈਏ ਵਾਲੀ ਲਈ ਉਹਨੂੰ ਤਾਂ ਆਈ ਥੋੜ੍ਹੀ, ਅਤੇ ਜਿਹਨੇ ਅੱਠਾਨਾਂ ਵਾਲੀ ਲਈ ਜ਼ਿਆਦੇ, ਅਤੇ ਜਿਹਨੇ 54 ਵਾਲੀ ਲਈ ਉਹ ਵਿੱਚ ਬਰਾਨੀ ਸੀ ਉਹਨੂੰ ਜ਼ਿਆਦੇ ਹੋ ਗਈ, ਜਿੱਥੇ 15 ਕਿੱਲੇ ਹੋਈ ਦੂਜੀ ਦੇ 10 ਹੋਈ, ਦੂਜੀ ਦੇ 42 ਰੁਪਈਏ ਵਾਲੀ ਕੀਮਤ 5 ਹੋਈ, ਐਂ ਹੋਈ ਸੀ। ਹਾਂ, ਮੇਰਾ ਦਿਓਰ ਸੀ ਜਿਹੜਾ ਉਹ ਸਾਰਿਆਂ ਦਾ ਕੰਮ ਹਿਸਾਬ ਕਿਤਾਬ ਕਰਾਉਂਦਾ ਸੀ, ਮੁਰੱਬੇਬੰਦੀ ਜਾਊਂ, ਮੁਰੱਬੇਬੰਦੀ ਹੋਈ ਨਾ ਫਿਰ ਮਗਰੋਂ, ਮੁਰੱਬੇਬੰਦੀ ਹੋਈ ਜੀ। ਹਾਂ ਹਾਂ, ਫਿਰ ਆ ਵਾਰਬੰਦੀ ਬੱਝੀ ਆ, ਵਾਰਬੰਦੀ ਪਹਿਲਾਂ ਖੁੱਲ੍ਹੇ ਪਾਣੀ ਸੀ, ਖੁੱਲ੍ਹੇ ਪਾਣੀ ਸੀ। ਹਾਂ, ਜੇ ਸਾਰੀ ਸਾਰੀ ਰਾਤ ਨਿਕਲ ਜਾਂਦੇ ਪਾਣੀ ਵਾਲਾ ਤਾਂ ਆਖਦਾ ਮੈਂ ਉਹਨਾਂ ਵੜਦਾ ਵੜਦਾ, ਅਤੇ ਲਾਉਣ ਵਾਲਾ ਆਖਦਾ ਜੇ ਨਾ ਹੀ ਮੇਰਾ ਮੱਥਾ ਰਹਿ ਗਿਆ, ਜੇ ਨਾ ਹੀ ਮੇਰਾ ਕਿਆਰਾ ਰਹਿ ਗਿਆ। ਬਹੁਤ ਔਖੇ ਸੀ ਲੋਕ ਉਦੋਂ, ਗੱਡਿਆਂ 'ਤੇ ਤੂੜੀ ਢੋਂਦੇ, ਚਰਨਿਆਂ ਦੇ ਨਾਲ ਕਿਹੜਾ ਕੰਮ ਸੀ, ਹੁਣ ਤਾਂ ਮੌਜਾਂ ਨੂੰ ਬਹੁਤ ਵੇਲੇ ਵੇਖੇ, ਬਹੁਤ ਵੇਲੇ ਪਾਏ ਲੋਕਾਂ ਨੇ ਭੁੱਖ ਤਾਂ ਵੇਖੀ, ਪਰ ਸਾਡੇ ਘਰ 'ਚ ਨਾ ਮੇਰੇ ਦਾਦ ਸਹੁਰੇ ਤੋਂ ਲਾ ਕੇ ਸਾਡੇ ਘਰ ਭੁੱਖ ਨਹੀਂ ਆਈ, ਨਾ ਮੇਰੇ ਪਿਓ ਦੇ ਘਰ ਆਈ ਸੁਆਗੀ ਭੁੱਖ, ਅਤੇ ਵਕਤ ਲੋਕਾਂ ਨੇ ਬਹੁਤ ਵੇਖੇ ਆ। ਮਾਤਾ ਜੀ ਤੁਹਾਡੀਆਂ ਪਹਿਲਾਂ ਸਹੇਲੀਆਂ ਉਹਨਾਂ ਦੀ ਯਾਦ ਆਉਂਦੀ ਹੈ ਤੁਹਾਨੂੰ? ਹਾਂ, ਸਾਰੀ ਗੱਲ ਯਾਦ ਆਉਂਦੀ ਹੈ, ਜੇ ਮੈਂ ਰਾਤ ਨੂੰ ਚਲਾ ਲਾ ਮੇਰੀ ਤਰੀਡ ਹੀ ਨਹੀਂ ਮੁੱਕਦੀ ਉਹ ਗੱਲਾਂ ਦੀ, ਅਗਲੀਆਂ ਦੀ ਪਹਿਲਾਂ ਸਹੇਲੀਆਂ। ਹਾਂ, ਸਾਰੀ ਯਾਦ ਆਈ ਜਾਂਦੀ, ਵਿਆਹ ਮਕਲਾਵੇ ਤੋਂ ਲਾ ਕੇ ਆਪਦੇ ਜਨਮ ਤੋਂ ਲਾ ਕੇ, ਮੇਰੀ ਮਾਂ ਆਉਂਦੀ ਤੇਰਾ ਭਾਦੋਂ ਦਾ ਜਨਮ ਆ। ਅੱਛਾ ਜੀ। ਮੈਨੂੰ ਸਾਰੇ ਆਖਦੇ ਤੇਰੇ ਕੀ ਯਾਦ ਆਵਾਂਗੇ, ਮੇਰੀ ਮਾਂ ਦੱਸਦੀ ਹੁੰਦੀ ਸੀ। ਹਾਂਜੀ। ਮੇਰੀ ਭੈਣ ਜਿਹੜੀ ਮਰ ਗਈ, ਦੋ ਵਾਰੇ ਮੈਂ ਤਾਂ ਛੋਟੀ ਸੀ। ਜਿਹੜੇ ਜਿਹੜੇ ਉੱਧਰ ਚਲੇ ਗਏ ਜੀ, ਕੋਈ ਥੋ ਪਤਾ ਮਿਲਿਆ ਬਾਅਦ ਵਿੱਚ ਕਿਸੇ ਨਾਲ ਗੱਲਬਾਤ ਹੋਈ ਵੀ ਸਾਡੇ ਇੱਥੋਂ ਉੱਠ ਕੇ ਗਿਆ ਸੀ ਭਾਈ, ਉਹ ਉੱਥੇ ਪਹੁੰਚ ਗਿਆ, ਲਾਹੌਰ ਪਹੁੰਚ ਗਿਆ, ਜਾਂ ਰਾਵਲ ਪਿੰਡੀ ਪਹੁੰਚ ਗਿਆ, ਜਾਂ ਪਿਸ਼ਾਵਰ ਪਹੁੰਚ ਗਿਆ, ਜਾਂ ਕਿਸੇ ਦਾ ਕੁਛ ਨਹੀਂ ਪਤਾ ਲੱਗਿਆ ਉਹ ਤੋਂ ਬਾਅਦ ਜੀ ਤੁਹਾਨੂੰ? ਕਿਸੇ ਦਾ ਧਨ ਮਾਰ ਰਹਿ ਗਿਆ, ਉਹ ਵੀ ਉੱਧਰ ਹੀ ਰਹਿ ਗਿਆ, ਇਹਨਾਂ ਦਾ ਇੱਧਰ ਰਹਿ ਗਿਆ, ਇੱਧਰ ਰਹਿ ਗਿਆ, ਲੋਕਾਂ ਨੂੰ ਆਏ ਸੀ ਪੁੱਤ ਮੁਸਲਮਾਨਾਂ ਨੂੰ ਵੀ ਅਸੀਂ ਹੁਣ ਉੱਜੜੇ ਦੇ ਥਾਵਾਂ 'ਤੇ ਆ ਜਾਵਾਂਗੇ, ਜੋ ਟਿਕਟ ਕਾ ਹੋ ਗਈ, ਅਤੇ ਮੁੜ ਕੇ ਉਹ ਹੱਦਾਬੰਦੀ ਹੋ ਗਈ ਪਾਕਿਸਤਾਨ ਦੀ ਅਤੇ ਆਪਣੇ ਹਿੰਦੁਸਤਾਨ ਦੀ, ਮੁੜ ਕੇ ਹੱਦ ਤੋਂ ਟੱਪਣ ਹੀ ਨਹੀਂ ਦਿੰਦੇ, ਜਿਹੜਾ ਟੱਪ ਕੇ ਫਿਰ ਮੁੜ ਕੇ ਤਾਂ ਚੋਰੀਆਂ ਟੱਪਣ ਦਿੰਦੇ ਸੀ, ਉਹੀ ਹੁਣ ਸੁਰ ਕਰਦੇ ਫਿਰਦੇ ਨੇ। ਪਹਿਲਾਂ ਨਹੀਂ ਸੀ ਕਿਸੇ ਨੂੰ ਸਿਆਣ ਦਾ ਕੋਈ, ਜਿੱਥੇ ਮੁਸਲਮਾਨ ਦਿਸ ਜਾਂਦਾ ਜ਼ਿਮੀਦਾਰ ਵੱਢ ਦਿੰਦੇ, ਉੱਧਰ ਜ਼ਿਮੀਦਾਰ ਇੱਥੇ ਬਿਗੜ ਵਾਲਾ ਡਲ ਆਇਆ ਸੀ, ਬਿਗੜ ਇੱਧਰ
हाँ जी वो शहर है कोई बिगड़ किसी बुढ़ी को आटे वाली गुसली है किसी बुढ़ी को सूत आ किसी बुढ़ी का जवाक दुद्ध ही चुकी जाते आ जाउड़िया पुड़िया वजदियाँ जड़िया जा मलोट में मुक्तसर जी इतने बहुत दल मारा से मिलट्री ने जी मिलट्री ने मारे से मेरा प्यो मैंने छड़न आया बंदे दे हट तक गड़ जाते भी केस नहीं गड़ते आए पईया उ आए खरोपड़िया मेरे प्यो का वेख भाई इतने दबे है बंदे सारे उदो कि साधन से आड़ पटली तुरो तुरो सड़क के नाते बिच नपते कुत्ते मेरे ने क्ढे खरोपड़िया पईया बंदे है ना बहुत बुरी हालत हुई थी उदो मतलब कि पता लग्या उदो भी देश की वंड हो गई कोई थोनू रेडियो के उत्ते सुनेहा आया कोई मतलब सरपंचा को पहुंची गल भी भाई हुण देश वंडता इधरले उधर जाणगे उधरले इधर आउणगे थोड़े कोल जानकारी किवें आई भी आ भाई दो देश बन गए हुण बस वो यादगारी बस इन्हां जदों इन्हां ने कुड़ियां वेख लियां भी पिछे हत्थ बधे तो गेंदा मूँह च दित्तियां दस्सदा इत्थों ही पटक खड़ोते 15 दिनां मगरों सरकार ने टकाता जिहड़ा कोई इन्हां दा आपस सी वड्डा फिर बस हदबंदी हो गई तो टका तो उधर उधर चुकन लग पे बंद आए मुसलमान ना डांगा गडासी रह के उदो तो मुखा को सिया ही नहीं, नहीं सिंह जी ये जो आते ना दल आ हा मुसलमान वादियां साढ़े सुहागा को वादियां हाँ जी लुढ़े वाला सारे मुसलमान के सी थकान वाले कोई मोहला जी ये कई राणी वाला भी मुसलमान के सी तो आखना आंता दल मुसलमान दल मैं मंझा छड़ियाँ तो मैं छप्पड़ च नई जावा मैनू साढ़े जलाहां का मुंडा आ गया आ जानी भूआ आ गया दल मुसलमाना आ गया मैनू की आ जूगा मैं नहीं कद डरी तो मेरी भैन ने तो मेरे ताए की धी ने ना 15 दिन रोटी नहीं खाधी ओहो मुसलमान मर जाएंगे नीचे तिना आखे करे हाँ सी तो मुसलमान मैं तो लाइया संदूक से रोटियां से खा लिया सारा काम कर लिया जो टिकट का हो गई तो मैं उन्होंने आख्या मरिया ना हाँ जी भुखियां ध्यान मर दी मंजन ना मैं काम करती रही ना मैं रोटी खाती रही वह दिल हों पुत किसी का हाँ बथेरा लोगों के दिल डिगे से मरना कि सौखा बहुत सौखा माता पुरानी ससा तो हम ससा च की फर्क है नोहा अगे ससा तो हाथ नहीं लाने देंगे सी इन्नी तकलीफ सी तो हूँ नोहा नानकी आई हाँ जी हूँ ब्याहू का कोई तकलीफ नहीं हूँ तो पुछ पहला कुड़ियाँ पुछन गियाँ ये तो मुंडा पसंद आ गया तो करा नहीं करा जी तो अगे मापे आके बाबे बेटी गुदड़ बलेटी उत्ते देंगे कंबल से परां से बहार देंगे गेड़े जे के फेरे दे देंगे जी पूरे मुंडा हों मगर कुड़ी की परांत आए खिचली आए खिचली छी सत्त बह जाती आए परांत होंगी सी तो चल कुड़ी मूँह ना विखाती पलना ना कर दी हूँ तो आप दिया दलीलां हो गई हूँ ना थोड़ी जी पुत खुली हो गई दुनिया वो तो बहुत संग सी तो शर्म मानते सी फिर ससा की गल पूजदियाँ सी हूँ तो आदि निकल ससड़िया घर मेरा तो खा लिया बथेरा तो वंड लिया बथेरा हूँ तो वारा पैरा मेरा हूँ समझदियाँ नहीं ससा कुछ आहा जाने करके कनेडा जाने करके बंद बेकदरी हो गई माँ प्यो की भतीजे का ਇਹਨੇ ਤਾਂ ਬਈ ਉੱਥੋਂ ਮਾਇਆ ਕਮਾਈ ਢੇਰ ਲਾ ਤੇ ਸਾਨੂੰ ਤੁਸੀਂ ਉੱਠ ਗਏ ਹੁਣ ਪਿਛੜਾ ਡੰਡ ਜਾ ਦੋਵੇਂ ਜੀ ਉੱਠ ਗਿਆ ਕੋਈ ਸੇਵਾ ਕਰਨ ਜੋਗਾ ਵੀ ਛੱਡ ਸਾਡੀ ਅਸੀਂ ਅੰਬੜੀਆਂ ਦੀ ਡੂੰਘਾ ਲਾ ਲਾ ਹਾਲੇ ਤੇਰੇ ਘਰੇ ਨੌਕਰੀ ਮਾਤਾ ਜੀ ਮੈਂ ਪਹਿਲਾਂ ਵਿਆਹ ਹੁੰਦੇ ਸੀ ਉਹ ਚੰਗੇ ਕਿ ਹੁਣ ਦੇ ਟਾਈਮ ਦੇ ਵਿਆਹ ਇਹ ਚੰਗੇ ਹੈ ਜੀ ਵਿਆਹ ਹਾਂਜੀ ਹੁਣ ਤਾਂ ਪੁੱਤ ਪੈਸਾ ਲੋੜੀਦਾ ਦੇ ਖਾਣੇ ਬੱਲੇ ਨੂੰ ਆਈ ਨਹੀਂ ਪਤਾ ਲੱਗਦਾ ਮੇਰੇ ਵਰਗਿਆਂ ਨੂੰ ਵੀ ਕਿਹੜੇ 'ਚ ਪਹਿਲਾਂ ਬੁਰਕੀ ਲਾਉਣੀ ਆ ਉਦੋਂ ਤਾਂ ਫਿਰ ਪੱਟੀਆਂ ਸੀ ਅਤੇ ਲੱਡੂ ਅਤੇ ਜਲੇਬੀਆਂ ਸੀ ਪੱਟੀਆਂ ਦੇ ਵੇ ਕੇ ਖਵਾਉਂਦੇ ਸੀ ਉਦੋਂ ਸੌਖੇ ਸੀ ਵਿਆਹ ਤਾਂ 6-6 ਦਿਨ ਚੜ੍ਹਦਾ ਸੀ ਉਦੋਂ 3 ਦਿਨ ਤਾਂ ਕੁੜੀ ਰਹਿੰਦੀ 3 ਦਿਨ ਹੀ ਜਨ ਰਹਿੰਦੀ ਸੀ ਹੁਣ ਤਾਂ ਹੱਥੋਂ ਹੱਟਦਾ ਹੁਣ ਖਰਚਾ ਵਾਲਾ ਅਤੇ ਉਦੋਂ 6 ਦਿਨ ਖਾਈ ਪੀ ਜਾਂਦੇ ਮੌਜ ਨਾਲ ਗੱਡਿਆਂ 'ਤੇ ਜਾਂਦੇ ਵਿਆਹ ਅਤੇ ਘਰ ਦਾ ਫਿਕਰ ਹੀ ਨਹੀਂ ਸੀ ਰੱਖਦੀ ਆਏ ਹਾਂ ਫਿਰ ਉਦੋਂ ਵਾਲੇ ਵੇਲੇ ਉਦੋਂ ਲੰਘ ਗਏ ਅਤੇ ਸੁੱਖ ਤਾਂ ਹੁਣ ਬਥੇਰਾ ਵਿਆਹ ਕਰਕੇ ਹੱਥੋਂ ਧੀਰ ਤੋਰ ਕੇ ਘਰ ਆ ਜਾਂਦੇ ਹੁਣ ਪੈਸਾ ਜ਼ਿਆਦੇ ਆ ਜੀ ਉਦੋਂ ਪੈਸੇ ਦੀ ਛਾਪਟ ਸੀ ਉਹ ਤਾਂ 80,000 ਲਾਤਾ 60,000 ਲਾਤਾ ਰੁਪਈਏ ਕਿਲੋ ਤਾਂ ਪੁੱਤ ਘਿਓ ਸੀ ਅਤੇ 1 ਰੁਪਈਏ ਦਾ ਛੂਟ ਬਣ ਜਾਂਦਾ ਸੀ ਦਵਾਨੀ ਗਜ ਅੱਛਾ ਜੀ ਦਵਾਨੀ ਗਜ ਕੱਪੜਾ ਅਸੀਂ ਸਾਡੇ ਮੁਕਲਾਵੇ ਵੇਲੇ ਖਰੀਦਿਆ ਉਦੋਂ ਰੌਲਾ ਪੈਣਾ ਸੀਗਾ ਨੂਣ ਵੀ ਬੰਦ ਸੀ ਸੂਈਆਂ ਨਗੰਦੇ ਪਾਉਣ ਵਾਲੀਆਂ ਵੀ ਬੰਦ ਸੀ ਕੱਪੜਾ ਵੀ ਬੰਦ ਸੀ 1 ਮੀਟਰ ਅਤੇ 5 ਮੀਟਰ ਕੱਪੜਾ ਥਿਆਉਂਦਾ ਸੀ ਅਸੀਂ ਤਾਂ ਇੰਨੇ ਇਕੱਠੇ ਕੀਤੇ ਸੀ ਫਿਰ ਘੱਗਰੇ ਲਿਆ ਲਿਆ ਕੇ ਅੰਦਰੋਂ ਕਰਾੜਾਂ ਦੇ ਅਤੇ ਉਹ ਲਾਉਣਾ ਦੇੜ ਦੇੜ ਕੇ ਝਾਲਾਂ ਲਾ ਦਵਾਈਆਂ ਸੀ ਫਿਰ ਤਿਉਰ ਜੋੜੇ ਸੀ
ਸ਼ਾਫਟ ਬਾਹਲੀ ਸੀ, ਨੂਣ ਨਹੀਂ ਸੀ ਸਿਉਂਦਾ ਸਾਡੇ ਮਕਲਾਏ ਵੇਲੇ, ਭਾਂਡੇ ਨਹੀਂ ਸੀ ਸਿਉਂਦੇ। ਮੇਰੇ ਚਾਚੇ ਨੇ ਕੁਛ ਫਰੀਦਕੋਟੋਂ ਲਿਆਉਂਦੇ ਸੀ, ਕੁਛ ਮੁਕਤਸਰੋਂ ਲਿਆਉਂਦੇ ਸੀ। ਇਹਨਾਂ ਸ਼ਹਿਰਾਂ 'ਚ ਤਾਂ ਭਾਂਡਾ ਭੁੰਡਾ ਹੀ ਨਹੀਂ ਸੀ, ਹੁਣ ਤਾਂ ਘਰੇ ਬੈਠਾ ਕੁਛ ਲੈ ਲਈ ਲੈ। ਸ਼ਾਫਟ ਬਹੁਤ ਸੀ ਉਦੋਂ ਕੰਮ ਦੀ ਚੀਜ਼। ਵਿਆਹਾਂ ਵਿੱਚ ਗਾਉਣ ਕਿੰਨੇ ਦਿਨ ਪਹਿਲਾਂ ਚੱਲ ਪੈਂਦਾ ਸੀ, ਤੁਹਾਡੇ ਯਾਦ ਹੋ ਜੂ ਕੋਈ ਗਾਉਣ ਉਦੋਂ ਗਾਉਂਦੇ ਹੋਣਗੇ ਦੋਹੇ? ਗਾਉਣ ਵਜਾਉਣ ਮਹੀਨਾ ਮਹੀਨਾ ਪਹਿਲਾਂ ਹੀ। ਕੋਈ ਯਾਦ ਹੈਗਾ ਚੇਤੇ ਦੇ ਵਿੱਚ ਗਾਉਣ ਕੇ ਭੁੱਲ ਭੱਲ ਗਏ ਜੀ? ਨਹੀਂ, ਮੇਰੇ ਗੱਲਾਂ ਸਾਰੀਆਂ ਯਾਦ ਆ। ਕੋਈ ਸੁਣਾ ਦਿਓ ਸਾਨੂੰ ਦੋ ਗਾਉਣ ਜੀ। ਹਾਂ, ਬੰਬੀਹਾ ਬੁਲਾ ਲੇ, ਭਾਂ ਖੁਸ਼ ਬੁਲਾ ਲੇ, ਜਦੋਂ ਕੁੜੀ ਜੰਨ ਆਉਂਦੀ ਉਦੋਂ ਆਉਂਦੀਆਂ। ਸਿਉਣੇ ਦੇ ਜੜਤ ਜੜੋ ਚਾਦਰ ਚਾਰ ਚਪੇਰੇ, ਬੀਬੀ ਦੇ ਮਾਪਿਆਂ ਨੂੰ ਖਬਰ ਕਰੋ ਜੰਨ ਨੇੜੇ ਨੇੜੇ। ਇਹੋ ਜਿਹੇ ਗੀਤ ਗਾਉਂਦੀਆਂ ਵੀ ਜੰਨ ਨੇੜੇ ਨੇੜੇ, ਬੀਬੀ ਦੇ ਬਾਪ ਨੂੰ ਖਬਰ ਕਰੋ। ਇਹੋ ਜਿਹੇ ਗੀਤ ਗਾਏ ਜਾਂਦੀਆਂ ਸੀ ਬਾਈ, ਗੀਤ ਗਾਉਂਦੀਆਂ ਦੋਹੇ ਲਾਉਂਦੀਆਂ, ਜੰਨ ਬੰਨ ਦਿੰਦੇ ਬੰਦੇ। ਹਾਂਜੀ, ਅਤੇ ਬੁੜੀਆਂ ਜੰਨ ਬੰਨਦੀਆਂ ਬੰਦੇ, ਆਉਂਦੇ ਚਿੜੀ ਕੁੱਟੀ ਤੋਂ ਜੰਨ ਛੁੱਟੀ ਖਾ ਲਓ ਰੋਟੀ। ਪਹਿਲਾਂ ਰੋਟੀ ਨਾ ਖਾਂਦੇ ਉਹਨਾਂ ਚਿਰ ਜਿੰਨਾ ਚਿਰ ਜੰਨ ਵੱਧਦੀ ਹੁੰਦੀ। ਜੇ ਕੋਈ ਛਡਾਉਂਦਾ ਮੂਹਰੋਂ, ਉੱਧਰੋਂ ਮੋੜ ਤੋੜ ਬਹੁਤ ਦਿੰਦੇ ਸੀ ਬੰਦੇ ਅੱਡ ਅਤੇ ਬੁੜੀਆਂ ਅੱਡ। ਘੰਟਾ ਘੰਟਾ ਅਸੀਂ ਰੁੱਝੇ ਰਹਿੰਦੇ, ਆਉਂਦੇ ਖਾ ਲਓ ਰੋਟੀ ਪੂਰੀ। ਇਹ ਬਠੜੀਆਂ 'ਚ ਹੁੰਦੇ ਸੀ ਲੱਡੂ ਜੀ, ਪਾ ਪਾ ਤੁਰੇ ਜਾਂਦੇ ਆ ਥਾਲੀਆਂ 'ਚ। ਉਹ ਮੌਕਾ ਤਾਂ ਠੀਕ ਸੀ ਆਉਂਦਾ ਜੀ, ਭਾਂਡੇ ਵੀ ਆਪ ਮਾਂਜਦੀਆਂ ਬੁੜੀਆਂ, ਰੋਟੀ ਵੀ ਆਪ ਪਕਾਉਂਦੀਆਂ ਤਵੀ 'ਤੇ ਜੀ। ਹੁਣ ਤਾਂ ਸਰਦਾਰੀ ਆ। ਮਤਲਬ ਤੁਹਾਨੂੰ ਕਦੇ ਐਂ ਨਹੀਂ ਲੱਗਦਾ ਵੀ ਜਦੋਂ ਪੁਰਾਣੇ ਵਿਆਹ ਹੁੰਦੇ ਸੀ ਜਿਹੜੇ, ਹਾਂ, ਉਹਨਾਂ ਦੇ ਵਿੱਚ ਜਿਹੜੇ ਵਾਲ ਖੁੱਲੇ, ਹਾਂ, ਉਹਨੂੰ ਐਂ ਮੰਨਦੇ ਸੀ ਵੀ ਇਹ ਤਾਂ ਭਾਈ ਅਪਸ਼ਗਨ ਹੈ, ਤੇ ਅੱਜ ਵਾਲ ਹਰੇਕ ਦੇ ਖੁੱਲੇ ਹੁੰਦੇ ਵਿਆਹ ਦੇ ਵਿੱਚ? ਹੁਣ ਤਾਂ ਨਾ, ਉਦੋਂ ਜੇ ਕਿਸੇ ਦੇ ਵਾਲ ਖੁੱਲੇ ਹੁੰਦੇ ਇੱਕ ਦੂਜੀ ਨੂੰ ਆਉਂਦੀਆਂ, ਕੁੜੇ ਸੌਖਾ ਜੀ, ਇਹਦਾ ਸਿਰ ਖੁੱਲਾ, ਇੱਥੇ ਫੁੱਲੀਆਂ ਪਾਈਆਂ ਹੁੰਦੀਆਂ, ਉੱਤੇ ਸੁੱਗੀ ਪਾਈ ਹੁੰਦੀ, ਐਡਾ ਪਰਾਂਦਾ ਹੁੰਦਾ ਲੰਮਾ ਦੂਰਾ, ਇੱਕ ਪਹਿਲਾਂ ਹੇਠ ਦੀ ਗੁੱਤਾਂ ਗੁੰਦੇ ਆ ਚਾਰ, ਉੱਤੋਂ ਦੀ ਇੱਕ ਬਲਾਵਾਂ ਹੋਰ ਦਿੰਦੇ, ਮਗਰ ਫੁੱਲਾਂ ਆਈਆਂ ਬਘਿਆੜੀਆਂ ਪਾਈਆਂ ਹੁੰਦੀਆਂ, ਸਾਡੇ ਵਰਗੇ ਨੇ ਉੱਥੇ ਰੰਡ ਆਏ। ਉਸ ਪਰਾਂਦੇ ਉੱਤੇ ਟੋਕਰੀ ਚੱਕ ਕੇ ਗੋਹੇ ਕੁੜੇ ਸਿੱਟੇ ਆਉਂਦੇ ਸਨ। ਇਹਨੂੰ ਵਰਗਾ ਤਾਂ ਹੁੰਦਾ ਸੀ ਪਰਾਂਦਾ, ਇੱਥੋਂ ਤੱਕ ਫੁੱਲੀਆਂ ਹੁੰਦੀਆਂ ਅਤੇ ਉੱਤੇ ਸਰਦੀ ਹੁੰਦੀ, ਅਤੇ ਉਹ ਜਵਾਨਾਂ ਵੱਧ ਗਿਆ ਸੀ। ਹੁਣ ਭਾਈ, ਹੁਣ ਤਾਂ ਜੇ ਕਿਸੇ ਦੇ ਖੁੱਲੀ ਤਾਂ ਨਹੀਂ, ਹੁਣ ਤਾਂ ਵਿਆਹ ਸਾਦੀ ਗੱਲ 'ਚ ਪਾਏ ਨੂੰ, ਪਤਾ ਨਹੀਂ ਵੀ ਸੁੱਖ ਆ ਕਿ ਦੁੱਖ ਆ। ਜਦੋਂ ਬੁੜੀਆਂ ਕਿਸੇ ਦੇ ਘੜੀਆਂ ਭਰੀ ਜਾਂਦੀਆਂ ਜਾਂ ਸਹੁਰਾ ਮਰਿਆ ਹੁੰਦਾ, ਫਿਰ ਮਾਪੇ ਦੇ ਕੇ ਆਉਂਦੇ ਪਰਾਂਦੇ, ਫਿਰ ਉਹ ਸਿਰ ਕਰਾਉਂਦੀਆਂ ਉੱਚਾ। ਇਹੋ ਜਿਹੇ ਜਵਾਨੇ ਸੀਗੇ ਜੀ ਵੀ ਭਾਈ ਉਹਨੂੰ ਸਿਰ ਕਰਾ ਕੇ ਆਓ, ਉਹਦਾ ਖੋਲ ਲੈਂਦੀਆਂ ਸੀ ਉੱਥੇ ਜੁੰਡੇ। ਹੁਣ ਸਦੋਂ ਦੇ ਖੁੱਲ੍ਹੇ ਆ, ਭਾਵੇਂ ਰੋਟੀਆਂ ਪਕਾਈ ਜਾਂਦੀਆਂ, ਐਂ ਕਰ ਲਿਆ ਅਤੇ ਥੱਪੜਾਂ ਲੈ ਲਿਆ, ਐਂ ਕਰ ਲਿਆ ਅਤੇ ਵਾਲ ਭਾਵੇਂ ਵਿੱਚ ਪਈ ਜਾਣ ਪਈ ਜਾਣ। ਅਤੇ ਇਹਨਾਂ ਦੇ ਬਾਪੂ ਜੀ ਗੜੀ ਜਦੋਂ ਜਿੱਦੇ ਅਸੀਂ ਸਿਰ ਨਾ ਹੁੰਦੇ ਕਹਿੰਦਾ, ਆਉਂਦੇ ਤੂੰ ਨਾ ਰੋਟੀ ਪਕਾਈ ਆ, ਉਹ ਪਕਾਊਗੀ। ਅੱਛਾ ਜੀ, ਵੀ ਕੋਈ ਵਾਲ ਨਾ ਵਿੱਚ ਆਏ, ਅੱਗੇ ਇੰਨਾ ਪਰਹੇਜ ਸੀ। ਮਾਤਾ ਜੀ, ਜਦੋਂ ਪੁਰਾਣੇ ਟਾਈਮ 'ਚ ਰਿਸ਼ਤੇਦਾਰ ਘਰ ਆਉਂਦੇ ਸੀ, ਉਦੋਂ ਕਿਵੇਂ ਸੇਵਾ ਕਰਦੇ ਸੀਗੇ? ਉਦੋਂ ਪੁੱਤ ਜਦੋਂ ਕੋਈ ਆ ਜਾਂਦਾ ਉੱਠ ਤੇ ਆਉਂਦਾ, ਜਾਂ ਕੋਈ ਬੱਸਾਂ ਬੁੱਸਾਂ ਦਾ ਘੱਟ ਸੀ, ਗੱਡੀ ਹੁੰਦੀ ਸੀ ਜੀ, ਇੱਥੇ ਗਿੱਦੜ ਵਿਆਹ ਉਤਰ ਕੇ ਵੀ ਘਰੇ ਜਾਂਦੇ ਜੀ, ਸੁਆਗੀ ਵੀ। ਜਦੋਂ ਕੋਈ ਭੈਣ ਭਰਾ ਆ ਜਾਂਦਾ, ਬੈਠੋ ਜੀ ਆ ਨੂੰ ਪਾਣੀ ਦਾ ਗਲਾਸ ਫੜਾਉਂਦੇ, ਅਤੇ ਜੇ ਤਾਂ ਦੁੱਧ ਕੱਚਾ ਤਾਂ ਬੁੜੀਆਂ ਰੱਖਦੀਆਂ ਨਹੀਂ ਸੀ, ਤੌੜੀ ਲਾਹ ਲੈਂਦੀਆਂ ਮਲਾਈ ਪਰੇ ਕਰਕੇ ਪਾ ਕੇ ਡੋਲ ਦੇ ਵਿੱਚ, ਨਾ ਤਾਂ ਰਿਸ਼ਤੇਦਾਰਾਂ ਨੂੰ ਪਿਆਉਂਦੇ, ਨਾ ਆਪ ਦੁੱਧ ਪਿਆਉਂਦੇ ਸੀ ਜੀ। ਚਾਹ ਚੂ ਹੈ ਨਹੀਂ ਸੀ, ਚਾਹ ਦਾ ਰਾਤ ਆਉਣ ਤੋਂ ਮਗਰੋਂ ਹੋਣ ਲੱਗੀ ਆ, ਪਹਿਲਾਂ ਕੋਈ ਨਹੀਂ ਸੀ ਪੀਂਦਾ ਚਾਹ। ਤੜਕੇ ਉੱਠਦੀਆਂ, ਉੱਠ ਕੇ ਅਸੀਂ ਅਤੇ ਰੜਕਣੇ 'ਚ ਰੱਸੀ ਪੀ ਲੈਣੀ, ਗੋਹਾ ਕੂੜਾ ਕਰਨ ਲੱਗ ਪੈਣਾ, ਮੱਝਾਂ ਨੂੰ ਦਾਣਾ ਰਲਾਉਣ ਲੱਗ ਪੈਣਾ, ਧਾਰਾਂ ਕੱਢਣ ਲੱਗ ਪੈਣੀ। ਉਦੋਂ ਚਾਹ ਚੂ ਦਾ ਖਿਆਲ ਹੀ ਹੈ ਨਹੀਂ ਸੀ, ਕੰਮ ਦਾ ਖਿਆਲ ਸੀ, ਆਪ ਹੀ ਹੱਥੀਂ ਪੈਰੀ ਕੰਮ ਕਰਦੇ ਸੀ ਸਾਰਾ, ਨੀਰੇ ਚਾਰੇ ਦਾ, ਗੋਹੇ ਕੂੜੇ ਦਾ, ਬਥੇਰੇ ਅੱਡ ਘੀਰੇ ਲਾ ਦਿੰਦੀਆਂ ਸੀ ਜੀ। ਅਤੇ ਹੁਣ ਤਾਂ ਉਹ ਜਿਹਾ, ਹੁਣ ਜਦੋਂ ਰਿਸ਼ਤੇਦਾਰ ਨੂੰ ਸਾਂਭਦੇ ਆ, ਤੁਹਾਨੂੰ ਕਿਵੇਂ ਜੇ ਲੱਗਦਾ ਵੇਖ ਕੇ ਵੀ ਆਹ ਚੋਜ ਜੇ ਵੱਧ ਗਏ ਨੇ, ਵੀ ਸਾਡੇ ਵਾਰੀ ਸੌਖਾ ਸੀ ਕਿ ਹੁਣ ਤੁਹਾਨੂੰ ਐਂ ਲੱਗਦਾ ਵੀ ਹੁਣ ਰਿਸ਼ਤੇਦਾਰ ਦੀ ਬਾਹਲੀ ਟੌਹਰ ਹੁੰਦੀ ਹੈ? ਹਾਂ, ਤਾਂ ਪੁੱਤ ਮਾਨ ਤਾਨ ਤਾਂ ਹੁਣ ਬਥੇਰਾ ਹੈਗਾ, ਸੌਖਾ ਤਾਂ ਹੋਣੀ ਹੈ ਦੁਨੀਆ, ਪੜ੍ਹਾਈ ਜ਼ਿਆਦਾ ਹੋ ਗਈ, ਸ਼ਰਾਬ ਘੱਟ ਹੋ ਗਈ। ਅੱਗੇ ਤਾਂ ਬੁੜੀਆਂ ਦੜਕ ਦੜਕ ਕੁੱਟ ਸਿੱਟਦੇ ਸੀ ਬੰਦੇ, ਹੁਣ ਕਿਤੇ ਵੇਖੀਏ ਕੋਈ ਬੁੜੀ ਕੁੱਟੀ, ਜੇ ਨਹੀਂ ਬਣੀ ਤਾਂ ਤਲਾਕਨਾਮਾ ਆ ਗਿਆ, ਅਤੇ ਨਹੀਂ ਬਸ ਬੰਦੇ ਬੁੜੀ ਦਾ ਸੁਰ ਭੈਣ ਭਰਾਵਾਂ ਨੂੰ, ਨਹੀਂ ਫਿਰ ਬਰਾਬਰੋ ਬਰਾਬਰੀ ਵੱਜ ਜਾਂਦੀਆਂ, ਦੋ ਉੱਧਰੋਂ ਅਤੇ ਦੋ ਉੱਧਰੋਂ, ਹੈ ਨਾ ਜੀ? ਹਾਂ ਹਾਂ ਹਾਂ, ਫੇਰੀਆਂ ਗੁੱਟਾਂ ਪਾਈ। ਅੱਛਾ, ਤੁਸੀਂ ਨਾ ਬੜੀ ਵਧੀਆ ਗੱਲ ਕੀਤੀ ਨਸ਼ਿਆਂ ਵਾਲੀ, ਮਾਤਾ ਤੁਹਾਡੇ ਵੇਲੇ ਜਿਹੜੇ ਬੰਦੇ ਨਸ਼ੇ ਕਰਦੇ ਸੀ, ਅੱਜ ਤਾਂ ਹੁਣ ਹੋਰ ਹੀ ਕੁਛ ਆ ਗਿਆ ਨਾ ਵੀ ਆਹ ਚਿੱਟਾ ਲਾਉਂਦਾ ਅਤੇ ਆਹ ਫਲਾਨਾ ਕਰਦਾ ਅਤੇ ਆਹ ਧਿਉਂਕਾ ਕਰਦਾ, ਤੁਹਾਡੇ ਵੇਲੇ ਕਿਹੜੇ ਕਿਹੜੇ ਨਸ਼ੇ ਹੁੰਦੇ ਸੀ ਜਿਹੜੇ ਕਰਦੇ ਹੁੰਦੇ ਸੀ? ਕਿੰਨੇ ਕੁ ਲੋਕ ਨਸ਼ਾ ਕਰਦੇ ਸੀ ਪਿੰਡ 'ਚ? ਪਿੰਡ 'ਚ ਕਹਿ ਲਓ ਜੀ, ਹਾਂ, ਤਾਂ ਕੀ ਹੁੰਦਾ ਸੀ? ਸ਼ਰਾਬਾਂ ਸ਼ਰੂਬਾਂ ਪੀਣੀਆਂ, ਖਰਾਬ ਕਰਨਾ, ਅਵਾ ਤਵਾ ਬੋਲਣਾ, ਇਹੋ ਜਿਹਾ ਹੀ ਗਲਤ ਕੰਮ ਕਰਨੇ, ਇਹ ਦੋ ਚਾਰ ਬੰਦੇ ਹੀ ਸੀ ਸਾਡੇ ਪਿੰਡ 'ਚ ਤਾਂ, ਨਹੀਂ ਸਮਝ ਬਹੁਤ ਸੀ। ਤੁਹਾਨੂੰ 1984 ਵਾਲਾ ਜਿਹੜਾ ਦੌਰ ਸੀ ਪੰਜਾਬ ਦੇ ਵਿੱਚ, ਜਦੋਂ ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਜਾਂ ਅਸੀਂ ਕਹਿ ਲਈਏ ਕਿ ਸੰਤ ਜਰਨੈਲ, ਇਹ ਜਿਹੜੇ ਉਹ ਦੌਰ ਜਿਹਾ ਸੀਗਾ, ਇਹਦੇ ਵੀ ਤੁਹਾਨੂੰ ਪੂਰਾ ਹੀ ਪਤਾ ਹੋਊਗਾ ਵੀ ਕਿਵੇਂ ਕਿਵੇਂ ਵਾਪਰਿਆ? ਉਦੋਂ ਮੇਰਾ ਭਾਣ ਜਿਹਾ ਲੱਗਿਆ ਹੋਇਆ ਸੀਗਾ, ਮੇਰੇ ਦਿਓਰ ਦਾ ਮੁੰਡਾ ਅਤੇ ਨਾਲ ਭੈਣ ਦਾ,
ਉਹਨੇ ਆ ਕੇ ਦੱਸਿਆ ਉਹ ਬੱਸ ਚੜ੍ਹਨ ਲੱਗਿਆ ਕਿ ਇੰਦਰਾ ਗਾਂਧੀ ਮਾਰਤੀ ਤੇ ਦੂਜੇ ਸਾਰੇ ਕਰੀ ਜਾਣ ਭਿੰਡੀ ਤੜਕਤੀ ਫਿਰ ਭਿੰਡਰਾ ਮਗਰੋਂ ਮਾਰਿਆ ਰੌਲਾ ਬਹੁਤ ਪੈ ਗਿਆ ਸੀ ਬਹੁਤ ਪਿਆ ਸੀ ਹਾਂ ਜੇ ਉਹ ਰਾਤ ਆਉਣ ਤੇ ਪੰਖ ਬਣਿਆ ਵੀ ਹਿੰਦੁਸਤਾਨ ਰੌਲਾ ਤਾਂ ਕਈ ਵਾਰਾਂ ਹੀ ਪਿਆ ਹੈ ਹਾਂਜੀ ਫਿਰ ਦੁਨੀਆ ਟਿਕ ਜਾਂਦੀ ਆ ਕੀ ਖੇਡਾਂ ਖੇਡਦੇ ਸੀ ਤੁਸੀਂ ਜਾਂ ਤੀਆਂ ਕਿਵੇਂ ਲੱਗਦੇ ਹੁੰਦੇ ਸੀ ਕੀ ਤੀਆਂ ਦਾ ਮਾਹੌਲ ਸੀ ਉਦੋਂ ਤੀਆਂ ਜਦੋਂ ਲਾਉਂਦੀਆਂ ਹਾਂਜੀ ਤੀਆਂ ਅਸੀਂ ਇੱਕ ਦੂਜੀ ਕੁੜੀ ਨੂੰ ਸੱਦ ਦਿੰਦੀਆਂ ਆ ਜਾਓ ਕੁੜੇ ਤੀਆਂ ਲਾਉਣ ਚੜ ਗਏ ਆ ਜਾਓ ਕੁੜੇ ਉੱਥੇ ਗਿੜਦਾ ਪਾਈ ਜਾਂਦੀਆਂ ਬੋਲੀਆਂ ਛੇੜੀ ਜਾਂਦੀਆਂ ਮੁੜ ਕੇ ਬੱਦੋ ਪਾਉਣ ਲੱਗ ਪੈਂਦੀਆਂ ਕੁੜੀਆਂ ਖੇਡਣ ਕਾਊਟ ਕਬੱਡੀ ਮੁੰਡੇ ਖੇਡਣ ਕਾਊਟ ਕਬੱਡੀ ਕੁੜੀਆਂ ਖੇਡਣ ਬੱਲੋ ਬੱਲੋ ਆ ਰੌਲਾ ਪਾਈ ਜਾਂਦੀਆਂ ਜੇ ਕੋਈ ਰਾਹੀ ਪਾਉਂਦੀ ਲੰਘ ਜਾਂਦਾ ਤੇ ਐਂ ਪੀਂਘ ਝੂਟੀ ਜਾਂਦੇ ਅਗਲੇ ਉੱਠਾਂ ਦੇ ਖੜੇ ਰਹਿੰਦੇ ਲੰਘਣਾ ਦਿੰਦੀਆਂ ਚੌਟ ਝਾਤੀ ਕਰੀ ਜਾਂਦੀਆਂ ਪੰਦਰਾਂ ਦਿਨ ਤੀਆਂ ਲੱਗਦੀਆਂ ਪੰਦਰਵੇਂ ਦਿਨ ਘਾਹ ਲੈ ਕੇ ਆ ਕੇ ਤੇ ਭਰਾਵਾਂ ਦੇ ਸਿਰ 'ਤੇ ਟੰਗਦੀਆਂ ਉਹ ਭਰਾ ਸਲਾਮੀ ਦਿੰਦੇ ਫਿਰ ਵੀ ਤੀਆਂ ਵਿਦਾ ਕਰਕੇ ਆਈਆਂ ਨਾ ਉਦੋਂ ਵਿਦਾ ਕਰਕੇ ਆਉਂਦੀਆਂ ਤੀਆਂ ਪੰਦਰਵੇਂ ਦਿਨ ਪੰਦਰਾਂ ਦਿਨ ਨਾ ਮਾਸਰਾਂ ਚਰਖੇ ਕੱਤ ਕੁੱਤ ਕੇ ਅਤੇ 4 ਵਜੇ ਜਾ ਵੜਦੀਆਂ ਪੀੜਾਂ 'ਚ ਮੁੰਡੇ ਵੀ ਵੇਹਦੇ ਰਹਿੰਦੇ ਵੀ ਕੁੜੀਆਂ ਗੱਜਾਂ ਨੇ ਪੀੜਾਂ ਦੇ ਵਿੱਚ ਕੀ ਚੌੜ ਕਰਦੀਆਂ ਹੁਣ ਤਾਂ ਵਿੱਚ ਨੱਚ ਨੂੰ ਕੁੰਦਲਣਾ ਪੈਂਦੇ ਉਦੋਂ ਮੁੰਡੇ ਨਹੀਂ ਸੀ ਵਿੱਚ ਨੱਚਦੇ ਪਾਸੇ ਖੜੇ ਰਹਿੰਦੇ ਭੈਣ ਭਰਾ ਅਤੇ ਅਸੀਂ ਵਿੜਦੇ ਪਾਈ ਜਾਂਦੀਆਂ ਹੁਣ ਤਾਂ ਹਟ ਗਈਆਂ ਤੀਆਂ ਲੱਗਣਾ ਪੁੱਤ ਹੁਣ ਕਿੱਥੇ ਲੱਗਦੀਆਂ ਅੱਗੇ ਤਾਂ ਰਾਤ ਨੂੰ ਖੇਡਦੇ ਤੁਰੇ ਫਿਰਦੇ ਏਡੇ ਏਡੇ ਕੁੜੀਆਂ ਮੁੰਡੇ ਸਾਰੇ ਦਾਵੀ ਦੁੱਕੜਾ ਲੁੱਕ ਮਚਾਈ ਹੁਣ ਨਹੀਂ ਕੁਝ ਕਿਸੇ ਦਾ ਜਾਂਦਾ ਆਉਂਦਾ ਹੁਣ ਜਵਾਨਾ ਉਹੋ ਜਿਹਾ ਹੈ ਨਹੀਂ ਗਾ ਹੁਣ ਜਵਾਨਾ ਨਾ ਖਤਰਨਾਕ ਆ ਉਦੋਂ ਜਵਾਨਾ ਧੀ ਨੂੰ ਧੀ ਸਮਝਦੇ ਨੂੰਹ ਨੂੰ ਨੂੰਹ ਸਮਝਦੇ ਸੀ ਬਹੁਤ ਚੰਗਾ ਜਵਾਨਾ ਸੀ ਦੁੱਖ ਦਾ ਸੁੱਖ ਦਾ ਬਹੁਤ ਵੰਡਾਉਂਦੇ ਸੀ ਹੁਣ ਤਾਂ ਇਸ ਪਾਸੇ ਦਾ ਕੋਈ ਮਰਿਆ ਪਿਆ ਇਸ ਪਾਸੇ ਤੜਕੇ ਲੱਗੀ ਜਾਂਦੇ ਹੁਣ ਦੁੱਖ ਨਹੀਂ ਕੋਈ ਲਾਉਂਦਾ ਇਹੋ ਜਿਹੇ ਜਵਾਨੇ ਸੀ ਪੁੱਤ ਤੁਸੀਂ ਤਾਂ ਕੱਚੇ ਮਕਾਨ ਵੀ ਵੇਖੇ ਹਨਾ ਜੀ ਕੱਚੇ ਮਕਾਨਾਂ 'ਚ ਤੁਸੀਂ ਰਹੇ ਵੀ ਹੋ ਕੱਚੇ ਪੁੱਤ ਸੀਗੇ ਸਾਡੇ ਤਾਂ ਜਮਾਂ ਪੱਕੀ ਇੱਟ ਵੀ ਨਹੀਂ ਸੀ ਹੁੰਦੀ ਹੁਣ ਕਿਸੇ ਦੇ ਕੱਚੇ ਹੀ ਇੱਟ ਵੀ ਨਹੀਂ ਖੁਰਲੀਆਂ ਵੀ ਕੱਚੀਆਂ ਹੁੰਦੀਆਂ ਸੀ ਇੱਕ ਮਕਾਨ ਵੀ ਕੱਚੇ ਹੁੰਦੇ ਸੀ ਜਦੋਂ ਹਾੜ ਜੇਠ ਆਉਂਦਾ ਵੀ ਹੁਣ ਸਾਉਣ ਭਾਦੋ ਆਊਗਾ ਅਤੇ ਹਨੇਰੀਆਂ ਆਉਣਗੀਆਂ ਅਤੇ ਮੀਂਹ ਪੈਣਗੇ ਪਹਿਲਾਂ ਹੀ ਕਹਾਣੀਆਂ ਰਲਾ ਦਿੰਦੇ ਅਤੇ ਲਿਪੀ ਜਾ ਚਾਰ ਪੰਜ ਦਿਨ ਮਿੱਟੀ ਲਾਈ ਜਾਂਦੀਆਂ ਸੋਤੇ ਕਰਦੀਆਂ ਜੋ ਤੜਕੇ ਤੋਂ ਲੱਗਦੀਆਂ ਖਾ ਕੇ ਰੋਟੀ ਮਿੱਟੀ ਲਾਈ ਜਾਂਦੀਆਂ ਅਤੇ ਹੁਣ ਤਾਂ ਨੋਹਾਂ ਧੀਆਂ ਤੋਂ ਭੈਣੇ ਆ ਸੈਲਫ ਨਹੀਂ ਸਾਫ਼ ਹੁੰਦੀ ਰੋਟੀ ਪਕਾ ਕੇ ਉਹ ਵੀ ਅਗਲੀਆਂ ਆਉਂਦੀਆਂ ਕੰਮ ਵਾਲੀ ਨੂੰ ਕੁੜੇ ਆਹ ਸਭ ਕਰਦੀ ਜਾਂ ਭਾਂਡੇ ਵੀ ਮਾਂ ਜੀ ਜੀ ਆਹ ਵੀ ਤੂੰ ਕਰਦੀ ਪਰ ਪੁੱਤ ਉਹੋ ਜਿਹੀ ਰੰਗ ਤੋਂ ਚੀਜ਼ ਲਾਉਂਦੀ ਹੁਣ ਬੁੜੀਆਂ ਸੌਖੀਆਂ ਜੀ ਹੁਣ ਬੁੜੀਆਂ ਸੌਖੀਆਂ ਸੌਖੀਆਂ ਬੁੜੀਆਂ ਤਾਂ ਮੌਜ ਕਰਦੀਆਂ ਨਾਨਕੀ ਆ ਜੇ ਨੋਹਾਂ ਤਾਂ ਜੀ ਕਹਦਾ ਪਕਾ ਦਿੰਦੀਆਂ ਜੀ ਕਹਦਾ ਢਾਬੇ 'ਤੇ ਮਲੋਟ ਪਕਾਉਂਦੀ ਹੈਗੀ ਆ ਪਾਰਕ ਦੇ ਵਿੱਚ ਰੋਟੀਆਂ ਆਟਾ ਬੰਨ ਕੇ ਬੰਦੇ ਲਈ ਜਾਂਦੇ ਪਕਾ ਕੇ ਲਈ ਜਾਂਦੇ ਦੋ ਫੁਲਕੇ ਦੇ ਅਤੇ ਬੁੜੀ ਨੂੰ ਕੀ ਅਚਾ ਅੱਜ ਤਾਂ ਮੇਰੀਆਂ ਲੱਤਾਂ ਦੁਖਦੀਆਂ ਰੋਟੀਆਂ ਉੱਥੇ ਹੀ ਪਕਾ ਲਿਆ ਅਸੀਂ ਇੰਨੇ ਧੰਦੇ ਕੀਤੇ ਸ਼ੇਰਾਂ ਦੀਆਂ ਬੈਠਕਾਂ ਅਤੇ ਗਿੱਦੜ ਕਰਨ ਕਰੋਲਣਾ ਚੁਗਲੀਆਂ ਤੁਸੀਂ ਵੱਧ ਕਰਦੇ ਸੀ ਜਾਂ ਅੱਜ ਵਾਲੀਆਂ ਬੁੜੀਆਂ ਚੁਗਲੀਆਂ ਵੱਧ ਕਰਦੀਆਂ ਹੁਣ ਤਾਂ ਪੁੱਤ ਇਕੱਠੀਆਂ ਨਹੀਂ ਹੁੰਦੀਆਂ ਚੁਗਲੀਆਂ ਕਿੱਥੋਂ ਕਰ ਹੁਣ ਟੈਲੀਫੋਨ 'ਤੇ ਕਰ ਦਿੰਦੀਆਂ ਹੋਣੀਆਂ ਉਦੋਂ ਬੁੜੀਆਂ ਕੋਈ ਤਾਂ ਗਲੋਟੇ ਚੇਰਦੀ ਹੈ ਕੋਈ ਚਰਖਾ ਕਰਦੀ ਕੋਈ ਜਵਾਕ ਖਿਡਾਉਂਦੀ ਆ ਕੁੜੇ ਤੇਰੀ ਨੋਹ ਕਿਵੇਂ ਆ ਕੁੜੇ ਤੇਰੀ ਉਹ ਤਾਂ ਚੁਗਲੀ ਜ਼ਿਆਦਾ ਸੀ ਹੁਣ ਕਰ ਲਈ ਹੁਣ ਨਹੀਂ ਕੋਈ ਕਰਦਾ ਹੁਣ ਨਹੀਂ ਕਰਦਾ ਹੁਣ ਇਕੱਠੀਆਂ ਹੁੰਦੀਆਂ ਨਹੀਂ ਕਿਸੇ ਦੇ ਘਰੇ ਜਾ ਕੇ ਆਉਂਦੇ ਕੁੜੇ ਤੇਰੀ ਨੇ ਕਿੰਨਾ ਕੁ ਕੰਮ ਕੀਤਾ ਪਾਠ ਹੁਣ ਵੀ ਕਰ ਲੈਂਦੇ ਜੀ ਹਾਂ ਪਾਠ ਕਰ ਲੈਂਦੇ ਹੋ ਹਾਂ ਆਉਂਦਾ ਜੀ ਤੁਹਾਨੂੰ ਪਾਠ ਸਾਰਾ ਕੁਝ ਆਉਂਦਾ ਪੰਜ ਪੌੜੀਆਂ ਸੁਣ ਲਓ ਮਾਤਾ ਸਕੂਲ ਗਏ ਹੋ ਕਦੇ ਨਾ ਸਾਡੇ ਨਾ ਆਰਮ ਵਾਲੇ ਦੀ ਬਹੂ ਸੀ ਉਹ ਪੜ੍ਹਦੀ ਸੀ ਪੜ੍ਹਾਉਂਦੀ ਹੁੰਦੀ ਸੀ ਅਤੇ ਅਸੀਂ ਤਾਂ ਉਹਦੇ ਕੋਲ ਪੜ੍ਹੀਆਂ ਉੱਥੋਂ ਸਿੱਖੀ ਹਾਂ ਉੱਥੋਂ ਪੜ੍ਹੇ ਜਪ ਸਾਹਿਬ ਉਹ ਸਾਰਾ ਜਪ ਸਾਹਿਬ ਤਾਂ ਭੁੱਲ ਗਿਆ ਪੰਜ ਪੌੜੀਆਂ ਜ਼ਿਆਦਾ ਉਹ ਸਾਰਾ ਪੜ੍ਹਿਆ ਸੀਗਾ ਹੱਥਾਂ ਨਾਲ ਲਿਖ ਲਿਖ ਕੇ ਰੀਫੜਾ ਜਿਹਾ ਚੜ੍ਹਾ ਲੈਂਦੇ ਸੁੱਤੇ ਕਲਮੀ ਦੇ ਡੱਕੇ ਦੇ ਅਤੇ ਉਹਦੇ ਨਾਲ ਪੜ੍ਹੀਆਂ ਸੀ ਘਰੇ ਹੀ ਵਿਆਹ ਮਗਰੋਂ ਇਹ ਪੰਜ ਪੌੜੀਆਂ ਸਿੱਖੀਆਂ ਉਹ ਬਾਹਲਾ ਪੜ੍ਹੀ ਸੀ ਉਹ ਸਕੂਲ ਨਹੀਂ ਵੇਖਿਆ ਸੀ ਕਿੱਥੇ ਆ ਕੇ ਉਦੋਂ ਪੁੱਤ ਕਿਹੜਾ ਸਕੂਲ ਸੀ ਆਹ ਮੱਘੀ ਪਾਣੀ ਦੀ ਭਰ ਲੈ ਪੁੱਤ ਜੀ ਮੈਂ ਰੋਟੀਆਂ ਪਕਾਉਣੀਆਂ ਆਹ ਦੋ ਫੋ ਸਿੱਖ ਲਾ ਸਿੱਟਿਆ ਕੇ ਇੰਨੇ ਕੁ ਬਠਲਗੀ 'ਚ ਪਾ ਕੇ ਗੋਹਾ ਕੁੜੇ ਦਾ ਆਹ ਕੰਮ ਸੀਗੇ ਉਹ ਨਾ ਤਾਂ ਮੁੰਡੇ ਪੜ੍ਹਨ ਜਾਂਦੇ ਸੀ ਮੁੰਡੇ ਤਾਂ ਮੰਝਾਂ ਚਾਰਦੇ ਸੀ ਕੁੜੀਆਂ ਕੰਮ ਕਰਦੀਆਂ ਸੀ ਫਿਰ ਚਰਖੇ ਕੱਤਣੇ ਮਾਤਾ ਜੀ ਤੁਹਾਡੇ ਚੇਤਿਆਂ ਦੇ ਵਿੱਚ ਕੋਈ ਹੈਗਾ ਲੋਕ ਗੀਤ ਜਾਂ ਦੋਹਾ ਹੈਗਾ ਹੈ ਤਾਂ ਇੱਕ ਦੋਹਾ ਤਾਂ ਜ਼ਰੂਰ ਸੁਣਾ ਦਿਓ ਆਹ ਦੋਹਾ ਹੈਗਾ ਸੁਣਾਓ ਫਿਰ ਮੁੰਡਿਆਂ ਵਾਲਾ ਜੀ ਅੰਬਰ ਬਿਜਲੀ ਲਛਕੇ ਬੇਟਾ ਪੁਆਇ ਲਛਕੇ ਵੇ ਤਲਵਾਰ ਤੀਰਾ ਲਛਕੇ ਬਾਗ ਮੈਂ ਤੂੰ ਤਾਂ ਸੋਹੇ ਪਾਈਆਂ ਦੇ ਵੇ ਬੇਟਾ ਮੇਰੀਆ ਨਾਲ ਮਾਤਾ ਜੀ ਤੁਸੀਂ ਟਾਈਮ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਆ ਬੇਟੇ ਮਹਾਰਾਜ ਤੰਦਰੁਸਤੀਆਂ ਰੱਖੇ ਤੁਹਾਨੂੰ ਜੀ ਤੁਸੀਂ ਵੇਖ ਰਹੇ ਸੀ ਵਿਰਾਸਤ ਮੀਡੀਆ ਅਤੇ ਪ੍ਰੋਗਰਾਮ ਸੀ ਇੱਕ ਮੁਲਾਕਾਤ
जिदे विच अज असीं धुप्पां छावां नूं समें वक्त नूं हंडा के इत्थों तिकर पुज्जे ते अपना तजर्बा सांझा कीता। सानूं इह तजर्बियां दी बड़ी जरूरत है। नवीं पीढ़ी रोल मॉडल तो ऊणी हो गई है जां कह दईए कि ओले हो गई है जां वक्खरी हो के विचर रही है। जेकर असीं इदां दे बजुर्गां दे नाल बैठीए उन्हां दीआं गल्लां सुणीए किहड़े किहड़े वक्तां 'चों उह निकल के इत्थों तिकर इस समाज नूं सिरजदे लै के आए आ, तां सानूं पता लगता है कि असीं कित्थों शुरू कीता अपना जीवन। असीं जंगलां तों शुरू कीता पर सानूं इस तों अगे वी तां पता होवे ना कि असीं जदों समाज सिरजण दी कोशिश कीती तां साडे बजुर्गां ने किड्डियां किड्डियां घालना घालियां। असीं उन्हां नूं हुण छड्ड को दिंदे आ, असीं उन्हां नूं सिखदे क्यों नहीं, असीं उन्हां नूं चेत्यां 'चों वसार को दित्ता। साडी कोशिश होगी कि आउण वाले वक्त विच इदां दे इंसानां दे नाल तुहाडी मुलाकात जिहड़ी जारी रखी जावे। तद तक लई मैनूं दिओ इजाजत। सति श्री अकाल। जिउंदे वसदे रहो, खुश रहो, आबाद रहो।